Welcome to the Punjab PTE. Punjab PTE offers online PTE coaching. We also offer one-to-one online coaching. To get more info, please contact us on punjabpte@gmail.com, or you can send us WhatsApp or Telegram message on given number. Your PTE journey begins now. ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਡਿਸਕ੍ਰਾਈਬ ਇਮੇਜ ਟਾਸਕ ਬਾਰੇ। ਸਪੀਕਿੰਗ ਸੈਕਸ਼ਨ ਦਾ ਇਹ 3rd ਕੁਐਸਚਨ ਹੁੰਦਾ ਹੈ। ਇਸ ਤਰ੍ਹਾਂ ਦੇ ਤੁਹਾਨੂੰ ਟੈਸਟ ਵਿੱਚ 6 ਤੋਂ 7 ਕੁਐਸਚਨਸ ਆਉਂਦੇ ਨੇ। ਇਸ ਕੁਐਸਚਨ ਵਿੱਚ ਤੁਹਾਡੀ ਸਕਰੀਨ ਤੇ ਕੁਝ ਇਸ ਟਾਈਪ ਦੀਆਂ ਇਮੇजेस ਆਉਂਦੀਆਂ ਨੇ। ਫੋਰ ਐਗਜ਼ਾਮਪਲ ਚਾਰਟਸ, ਮੈਪਸ ਜਾਂ ਕਿਸੇ ਪਲੇਸ ਜਾਂ ਕਿਸੇ ਪਰਸਨ ਦੀ ਇਮੇਜ ਆਉਂਦੀ ਹੈ ਤੇ ਤੁਹਾਨੂੰ 25 ਸੈਕਿੰਡਸ ਦਿੱਤੇ ਜਾਂਦੇ ਨੇ ਉਸ ਇਮੇਜ ਨੂੰ ਅੰਡਰਸਟੈਂਡ ਕਰਨ ਲਈ ਤੇ ਆਪਣਾ ਆਨਸਰ ਪ੍ਰਿਪੇਅਰ ਕਰਨ ਲਈ। ਉਸ ਤੋਂ ਬਾਅਦ ਕੀ ਹੁੰਦਾ ਕਿ ਤੁਸੀਂ ਇੱਕ ਬੀਪ ਸੁਣਦੇ ਹੋ ਜਾਂ ਵੇਟ ਕਰਦੇ ਹੋ ਆਪਣੀ ਰਿਕਾਰਡਿੰਗ ਸਟਾਰਟ ਹੋਣ ਦੀ ਤੇ ਤੁਸੀਂ ਉਸ ਇਮੇਜ ਨੂੰ ਡਿਸਕ੍ਰਾਈਬ ਕਰਦੇ ਹੋ ਆਪਣੇ ਵਰਡਸ ਦੇ ਵਿੱਚ। ਹਾਂਜੀ, ਬੈਟਰ ਸਮਝਣ ਲਈ ਆਪਾਂ ਇੱਕ ਐਗਜ਼ਾਮਪਲ ਦੇਖ ਲੈਂਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਲੈਫਟ ਸਾਈਡ ਤੇ ਇੱਕ ਬਾਰ ਚਾਰਟ ਹੈ ਤੇ ਰਾਈਟ ਸਾਈਡ ਤੇ ਇੱਕ ਟਾਈਮਰ ਚੱਲ ਰਿਹਾ ਹੈ ਜੋ ਕਿ ਕਹਿ ਰਿਹਾ ਬਿਗਨਿੰਗ ਇਨ ਸਮ ਸੈਕਿੰਡਸ। ਹੁਣ ਇਸ ਟਾਈਮ ਵਿੱਚ ਆਪਾਂ ਉਸ ਗਿਵਨ ਚਾਰਟ ਨੂੰ ਅੰਡਰਸਟੈਂਡ ਕਰਨਾ ਹੈ ਤੇ ਆਪਣਾ ਰਿਸਪੌਂਸ ਪ੍ਰਿਪੇਅਰ ਕਰਨਾ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਨੋਟਸ ਵੀ ਲੈ ਸਕਦੇ ਹੋ ਤਾਂ ਕਿ ਤੁਹਾਡੀ ਸਪੀਕਿੰਗ ਵਿੱਚ ਹੈਲਪ ਹੋ ਸਕੇ। ਹੁਣ ਸਾਡਾ ਪ੍ਰੈਪਰੇਸ਼ਨ ਟਾਈਮ ਫਿਨਿਸ਼ ਹੋਣ ਵਾਲਾ ਹੈ। ਹਾਂਜੀ, ਹੁਣ ਸਾਡੀ ਰਿਕਾਰਡਿੰਗ ਸਟਾਰਟ ਹੋ ਚੁੱਕੀ ਹੈ। ਇਸ ਟਾਈਮ ਅਸੀਂ ਕੀ ਕਰਨਾ ਹੈ ਕਿ ਜਿਹੜਾ ਵੀ ਆਨਸਰ ਅਸੀਂ ਪ੍ਰਿਪੇਅਰ ਕੀਤਾ ਹੈ ਉਸ ਨੂੰ ਰਿਕਾਰਡ ਕਰਨਾ ਹੈ। ਆਪਾਂ ਉਸ ਦਾ ਆਨਸਰ ਦੇਣਾ ਹੈ। ਜੇਕਰ ਤੁਹਾਡਾ ਰਿਸਪੌਂਸ 40 ਸੈਕਿੰਡਸ ਤੋਂ ਪਹਿਲਾਂ ਫਿਨਿਸ਼ ਹੋ ਜਾਂਦਾ ਹੈ ਤਾਂ ਤੁਸੀਂ ਨੈਕਸਟ ਵੀ ਪ੍ਰੈਸ ਕਰ ਸਕਦੇ ਹੋ। ਹਾਂਜੀ, ਇਸ ਦੀ ਰਿਕਾਰਡਿੰਗ 40 ਸੈਕਿੰਡਸ ਚੱਲਦੀ ਹੈ, ਪਰ ਜੇ ਸਾਡਾ ਰਿਸਪੌਂਸ 40 ਸੈਕਿੰਡਸ ਤੋਂ ਪਹਿਲਾਂ ਫਿਨਿਸ਼ ਹੋ ਜਾਂਦਾ ਹੈ ਤੇ ਆਪਾਂ ਨੈਕਸਟ ਪ੍ਰੈਸ ਕਰ ਸਕਦੇ ਹਾਂ। ਬਟ ਆਪਾਂ ਐਟਲੀਸਟ 30 ਸੈਕਿੰਡਸ ਜ਼ਰੂਰ ਬੋਲਣਾ ਹੈ। ਮੀਨਸ ਅਸੀਂ 30 ਸੈਕਿੰਡਸ ਦਾ ਰਿਸਪੌਂਸ ਜ਼ਰੂਰ ਪ੍ਰਿਪੇਅਰ ਕਰਨਾ ਹੈ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਕਿ ਇਸ ਟਾਸਕ ਵਿੱਚ ਤੁਹਾਨੂੰ ਕਿਸ ਟਾਈਪਸ ਦੀਆਂ ਇਮੇजेस ਆ ਸਕਦੀਆਂ ਨੇ। ਤੁਹਾਨੂੰ ਬਾਰ ਚਾਰਟ ਆ ਸਕਦਾ ਹੈ, ਲਾਈਨ ਚਾਰਟ ਆ ਸਕਦਾ ਹੈ, ਪਾਈ ਚਾਰਟ ਆ ਸਕਦਾ ਹੈ, 2 ਚਾਰਟਸ ਇਕੱਠੇ ਵੀ ਆ ਸਕਦੇ ਨੇ, ਤੁਹਾਨੂੰ ਮਿਕਸ ਚਾਰਟਸ ਵੀ ਆ ਸਕਦੇ ਨੇ। ਮੀਨਸ ਕਿ ਬਾਰ ਚਾਰਟ ਐਂਡ ਲਾਈਨ ਚਾਰਟ ਇਕੱਠਾ ਆ ਸਕਦਾ ਹੈ, ਪਾਈ ਚਾਰਟ ਐਂਡ ਬਾਰ ਚਾਰਟ ਇਕੱਠਾ ਆ ਸਕਦਾ ਹੈ, ਤੁਹਾਨੂੰ ਕੰਪੈਰੀਜ਼ਨ ਆਫ 2 ਚਾਰਟਸ ਵੀ ਆ ਸਕਦਾ ਹੈ। ਫੋਰ ਐਗਜ਼ਾਮਪਲ ਤੁਹਾਨੂੰ 2 ਪਾਈ ਚਾਰਟ ਦਿੱਤੇ ਹੋਣਗੇ ਔਰ ਉਹਨਾਂ ਦਾ ਕੰਪੈਰੀਜ਼ਨ ਕੀਤਾ ਹੋਏਗਾ, ਤੁਸੀਂ ਉਹ ਐਕਸਪਲੇਨ ਕਰਨਾ। ਤੁਹਾਨੂੰ ਇੱਦਾਂ ਦਾ ਕੁਐਸਚਨ ਵੀ ਆ ਸਕਦਾ ਹੈ। ਤੁਹਾਨੂੰ ਕਿਸੇ ਜਗ੍ਹਾ ਦਾ ਮੈਪ ਆ ਸਕਦਾ ਹੈ, ਤੁਹਾਨੂੰ ਪ੍ਰੋਸੈਸ ਆ ਸਕਦੀ ਹੈ, ਲਾਈਫ ਸਾਈਕਲ ਆ ਸਕਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਲਾਈਫ ਸਾਈਕਲ ਆਫ ਟਰੀ ਆਈ ਹੋਈ ਹੈ। ਕਿਸੇ ਜਗ੍ਹਾ ਜਾਂ ਕਿਸੇ ਚੀਜ਼ ਦੀ ਇਮੇਜ ਵੀ ਆ ਸਕਦੀ ਹੈ। ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਗ੍ਰੇਟ ਪਿਰਾਮਿਡ ਆਫ ਗੀਜ਼ਾ, ਇੱਥੇ ਇਹਦੀ ਇਮੇਜ ਦਿੱਤੀ ਹੋਈ ਹੈ ਔਰ ਤੁਸੀਂ ਇਹਦੇ ਬਾਰੇ ਇਨਫੋਰਮੇਸ਼ਨ ਦੇਣੀ ਹੈ। ਔਰ ਮੋਸਟ ਰੀਸੈਂਟਲੀ ਕੀ ਹੋ ਰਿਹਾ ਕਿ ਤੁਹਾਨੂੰ ਇੱਕ ਇਮੇਜ ਦੇ ਦਿੱਤੀ ਜਾਂਦੀ ਹੈ, ਉਹਦੇ ਤੇ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ, ਤੁਸੀਂ ਉਸ ਨੂੰ ਐਕਸਪਲੇਨ ਕਰਨਾ ਹੁੰਦਾ ਹੈ। ਇਹ ਮੋਸਟ ਰੀਸੈਂਟਲੀ ਐਗਜ਼ਾਮਸ ਵਿੱਚ ਆ ਰਿਹਾ ਹੈ। ਹੁਣ ਅਸੀਂ ਗੱਲ ਕਰਾਂਗੇ ਮਾਰਕਸ ਕੰਟਰੀਬਿਊਸ਼ਨ ਦੀ। ਡਿਸਕ੍ਰਾਈਬ ਇਮੇਜ ਜਿਹੜਾ ਟਾਸਕ ਹੈ ਉਹ ਸਿਰਫ ਕੰਟਰੀਬਿਊਟ ਕਰਦਾ ਹੈ ਸਪੀਕਿੰਗ ਸੈਕਸ਼ਨ ਦੇ ਵਿੱਚ। ਹਾਂਜੀ, ਡਿਸਕ੍ਰਾਈਬ ਇਮੇਜ ਜਿਹੜਾ ਟਾਸਕ ਹੈ ਉਹ ਕਿਸੇ ਵੀ ਹੋਰ ਸੈਕਸ਼ਨ ਵਿੱਚ ਕੰਟਰੀਬਿਊਟ ਨਹੀਂ ਕਰਦਾ, ਉਹ ਸਿਰਫ ਸਪੀਕਿੰਗ ਸਕੋਰਸ ਵਿੱਚ ਕੰਟਰੀਬਿਊਟ ਕਰਦਾ ਹੈ ਕਿਉਂਕਿ ਇਹ ਪਿਓਰਲੀ ਸਪੀਕਿੰਗ ਟਾਸਕ ਹੈ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਡਿਸਕ੍ਰਾਈਬ ਇਮੇਜ ਦੀ ਸਕੋਰਿੰਗ ਬਾਰੇ। ਰੀਡ ਲਾਊਡ ਤੇ ਰਿਪੀਟ ਸੈਂਟੈਂਸ ਵਾਂਗੂ ਇਹ ਟਾਸਕ ਦੀ ਜਿਹੜੀ ਸਕੋਰਿੰਗ ਹੈ ਉਹ ਵੀ ਡਿਪੈਂਡ ਕਰਦੀ ਹੈ ਇਨ 3 ਚੀਜ਼ਾਂ ਤੇ, ਜੋ ਕਿ ਹੈ ਕੰਟੈਂਟ, ਪ੍ਰੋਨਾਂਸੀਏਸ਼ਨ ਐਂਡ ਔਰਲ ਫਲੂਐਂਸੀ। ਹੁਣ ਅਸੀਂ ਇਹਨਾਂ ਤੇ 1 ਬਾਏ 1 ਗੱਲ ਕਰਾਂਗੇ। ਪਹਿਲਾਂ ਅਸੀਂ ਗੱਲ ਕਰਾਂਗੇ ਕੰਟੈਂਟ ਬਾਰੇ। ਕੰਟੈਂਟ ਦੇ ਮਾਰਕਸ ਵੈਰੀ ਕਰਦੇ ਨੇ 0 to 5 ਔਰ ਇਹ ਮਾਰਕਸ ਤੁਹਾਨੂੰ ਕਿੱਦਾਂ ਮਿਲਦੇ ਨੇ? ਇਹ ਮਾਰਕਸ ਇਹਨਾਂ 2 ਚੀਜ਼ਾਂ ਤੇ ਡਿਪੈਂਡ ਕਰਦੇ ਨੇ। ਪਹਿਲੀ ਚੀਜ਼ ਇਹ ਕਿ ਜਿਹੜਾ ਆਨਸਰ ਤੁਸੀਂ ਕੰਪਿਊਟਰ ਨੂੰ ਪ੍ਰੋਵਾਈਡ ਕੀਤਾ ਹੈ, ਕੀ ਤੁਸੀਂ ਉਸ ਆਨਸਰ ਵਿੱਚ ਗਿਵਨ ਇਮੇਜ ਦੇ ਸਾਰੇ ਐਸਪੈਕਟਸ ਐਂਡ ਐਲੀਮੈਂਟਸ ਕਵਰ ਕੀਤੇ ਨੇ ਜਾਂ ਨਹੀਂ। ਜਿੰਨੇ ਜ਼ਿਆਦਾ ਤੁਸੀਂ ਉਸ ਇਮੇਜ ਬਾਰੇ ਐਸਪੈਕਟਸ ਜਾਂ ਐਲੀਮੈਂਟਸ ਕਵਰ ਕਰਦੇ ਹੋ, ਓਨੇ ਜ਼ਿਆਦਾ ਮਾਰਕਸ ਤੁਹਾਨੂੰ ਕੰਟੈਂਟ ਵਿੱਚੋਂ ਮਿਲਦੇ ਨੇ। ਸੈਕਿੰਡ ਚੀਜ਼ ਜਿਹੜੀ ਕੰਪਿਊਟਰ ਡਿਟਰਮਿਨ ਕਰਦਾ ਹੈ ਉਹ ਇਹ ਕਿ ਜਿਹੜੀ ਇਨਫੋਰਮੇਸ਼ਨ ਤੁਸੀਂ ਆਪਣੇ ਆਨਸਰ ਵਿੱਚ ਪ੍ਰੋਵਾਈਡ ਕੀਤੀ ਹੈ ਉਹ ਗਿਵਨ ਇਮੇਜ ਤੇ ਕਿੰਨੀ ਜ਼ਿਆਦਾ ਬੇਸਡ ਹੈ, ਉਹ ਇਨਫੋਰਮੇਸ਼ਨ ਉਸ ਇਮੇਜ ਨਾਲ ਕਿੰਨੀ ਜ਼ਿਆਦਾ ਮੈਚ ਕਰਦੀ ਹੈ। ਸੋ
ਜਿਹੜੀ ਕੰਟੈਂਟ ਦੀ ਸਕੋਰਿੰਗ ਹੈ ਉਹ ਇਹਨਾਂ ਦੋ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਹੁਣ ਅਸੀਂ ਗੱਲ ਕਰਾਂਗੇ ਪ੍ਰੋਨਾਂਸੀਏਸ਼ਨ ਦੀ। ਜਿੱਦਾਂ ਕਿ ਆਪਣੀ ਮੈਂ ਲਾਸਟ ਵੀਡੀਓਜ਼ ਵਿੱਚ ਵੀ ਦੱਸਿਆ ਕਿ ਪ੍ਰੋਨਾਂਸੀਏਸ਼ਨ ਹੁੰਦਾ ਕਿ ਆਪਾਂ ਕਿਸੇ ਗਿਵਨ ਵਰਡ ਨੂੰ ਜਾਂ ਗਿਵਨ ਸੈਂਟੈਂਸ ਨੂੰ ਕਿਸ ਵੇ ਨਾਲ ਪ੍ਰੋਨਾਊਂਸ ਕਰ ਰਹੇ ਹਾਂ ਤੇ ਕਿ ਜਿਹੜਾ ਅਸੀਂ ਵਰਡ ਬੋਲ ਰਹੇ ਹਾਂ ਕਿ ਉਹਦੀ ਪ੍ਰੋਨਾਂਸੀਏਸ਼ਨ ਕਰੈਕਟ ਹੈ ਜਾਂ ਨਹੀਂ। ਇਹਦੇ ਜਿਹੜੇ ਮਾਰਕਸ ਨੇ ਉਹ ਵੈਰੀ ਕਰਦੇ ਨੇ 0 to 5। ਸੋ ਪ੍ਰੋਨਾਂਸੀਏਸ਼ਨ ਪੀਟੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜਿੱਦਾਂ ਕਿ ਮੈਂ ਦੱਸਿਆ ਕਿ ਇਹ ਕੰਪਿਊਟਰ ਬੇਸਡ ਟੈਸਟ ਹੈ ਤੇ ਜਿਹੜੇ ਇਹਦੇ ਮਾਰਕਸ ਨੇ ਉਹ ਕੰਪਿਊਟਰ ਡਿਸਾਈਡ ਕਰਦਾ ਹੈ। ਸੋ ਜੇਕਰ ਆਪਾਂ ਕਿਸੇ ਵਰਡ ਨੂੰ ਸਹੀ ਪ੍ਰੋਨਾਊਂਸ ਨਹੀਂ ਕਰਾਂਗੇ ਤਾਂ ਕੀ ਹੋਏਗਾ ਕਿ ਕੰਪਿਊਟਰ ਉਸ ਨੂੰ ਅੰਡਰਸਟੈਂਡ ਨਹੀਂ ਕਰ ਪਾਏਗਾ। ਸੋ ਉਸ ਦੇ ਨਾਲ ਕੀ ਹੋਏਗਾ ਕਿ ਸਾਡੇ ਕੰਟੈਂਟ ਦੇ ਨੰਬਰ ਵੀ ਜਾਣਗੇ ਤੇ ਸਾਡੇ ਔਰਲ ਫਲੂਐਂਸੀ ਦੇ ਨੰਬਰ ਵੀ ਜਾਣਗੇ। ਸੋ ਇਸ ਕਰਕੇ ਪ੍ਰੋਨਾਂਸੀਏਸ਼ਨ ਇਜ਼ ਵੈਰੀ ਇੰਪੋਰਟੈਂਟ ਇਨ ਪੀਟੀਈ। ਆਪਾਂ ਕਿਸੇ ਵਰਡ ਨੂੰ ਪ੍ਰੋਨਾਊਂਸ ਕਿਵੇਂ ਕਰਨਾ ਹੈ, ਜੇਕਰ ਸਾਨੂੰ ਡਾਊਟ ਹੈ, ਜੇਕਰ ਸਾਨੂੰ ਲੱਗਦਾ ਕਿ ਸਾਨੂੰ ਇਸ ਵਰਡ ਦੀ ਪ੍ਰੋਨਾਂਸੀਏਸ਼ਨ ਨਹੀਂ ਪਤਾ, ਅਸੀਂ ਗੂਗਲ ਕਰ ਸਕਦੇ ਹਾਂ। ਤੁਸੀਂ ਇਸ ਦੀ ਪ੍ਰੈਕਟਿਸ ਗੂਗਲ ਤੇ ਵੀ ਕਰ ਸਕਦੇ ਹੋ। ਔਰ ਇੱਕ ਚੀਜ਼ ਹੋਰ, ਜਿਹੜੀ ਤੁਸੀਂ ਇੰਗਲਿਸ਼ ਯੂਜ਼ ਕਰਨੀ ਹੈ ਇਸ ਟੈਸਟ ਵਿੱਚ, ਜਿਸ ਵੇ ਨਾਲ ਤੁਸੀਂ ਬੋਲਣਾ, ਜਿਸ ਵੇ ਨਾਲ ਤੁਸੀਂ ਵਰਡ ਨੂੰ ਪ੍ਰੋਨਾਊਂਸ ਕਰਨਾ ਹੈ, ਉਹ ਜਾਂ ਤੇ US ਇੰਗਲਿਸ਼ ਹੋਣੀ ਚਾਹੀਦੀ ਹੈ ਜਾਂ UK ਇੰਗਲਿਸ਼ ਹੋਣੀ ਚਾਹੀਦੀ ਹੈ ਜਾਂ ਫਿਰ ਆਸਟ੍ਰੇਲੀਅਨ ਇੰਗਲਿਸ਼ ਹੋਣੀ ਚਾਹੀਦੀ ਹੈ। ਕਿਉਂ? ਫॉर एग्जांपल कि एक वर्ड है, इसमें बहुत ज़्यादा लोग पढ़ते हैं डिटरमाइन। नो, इट्स डिटरमिन। सो ये वाली प्रॉब्लम बहुत ज़्यादा जनिਆਂ ਨੂੰ आती है। सो मैं ही कहूँगा कि प्रोनाउंसिएशन ਦੀ ज़्यादा ਤੋਂ ज़्यादा प्रैक्टिस करो। ਹੁਣ ਅਸੀਂ ਗੱਲ ਕਰਾਂਗੇ ਔਰਲ ਫਲੂਐਂਸੀ ਬਾਰੇ। ਔਰਲ ਫਲੂਐਂਸੀ ਕੀ ਹੁੰਦੀ ਹੈ? ਔਰਲ ਫਲੂਐਂਸੀ ਮੀਨਸ ਕਿ ਆਪਾਂ ਗਿਵਨ ਸੈਂਟੈਂਸ ਜਾਂ ਜਿਹੜਾ ਅਸੀਂ ਆਨਸਰ ਕੰਪਿਊਟਰ ਨੂੰ ਦੇਣਾ, ਆਪਾਂ ਉਸ ਨੂੰ ਕਿਸ ਪੇਸ ਤੇ ਬੋਲ ਰਹੇ ਹਾਂ, ਕਿਸ ਰਿਦਮ ਤੇ ਬੋਲ ਰਹੇ ਹਾਂ। ਸੋ ਜਿਹੜੀ ਸਾਡੀ ਪੇਸ ਹੈ ਉਹ ਨਾ ਤਾਂ ਜ਼ਿਆਦਾ ਫਾਸਟ ਹੋਣੀ ਚਾਹੀਦੀ ਹੈ ਤੇ ਨਾ ਹੀ ਜ਼ਿਆਦਾ ਸਲੋ ਹੋਣੀ ਚਾਹੀਦੀ ਹੈ। ਜ਼ਿਆਦਾ ਫਾਸਟ ਇਸ ਕਰਕੇ ਨਹੀਂ ਹੋਣੀ ਚਾਹੀਦੀ ਕਿ ਜੇਕਰ ਆਪਾਂ ਬਹੁਤ ਤੇਜ਼ ਬੋਲਦੇ ਹਾਂ ਤੇ ਕਈ ਵਾਰ ਕੰਪਿਊਟਰ ਕੁਝ ਵਰਡਸ ਮਿਸ ਕਰ ਜਾਂਦਾ, ਕੰਪਿਊਟਰ ਅੰਡਰਸਟੈਂਡ ਨਹੀਂ ਕਰ ਪਾਉਂਦਾ। ਸੋ ਟੂ ਸਲੋ ਕਿਉਂ ਨਹੀਂ ਬੋਲਣਾ? ਕਿਉਂਕਿ ਕੰਪਿਊਟਰ ਪੌਜ਼ਸ ਕੈਪਚਰ ਕਰ ਲੈਂਦਾ ਤੇ ਸਾਡੀ ਔਰਲ ਫਲੂਐਂਸੀ ਡਾਊਨ ਚਲੀ ਜਾਂਦੀ ਹੈ ਇਸ ਰੀਜ਼ਨ ਕਰਕੇ। ਨੈਕਸਟ ਹੈ ਜੀ ਰਿਦਮ। ਰਿਦਮ ਹੈ ਜੀ ਆਪਾਂ ਇੱਕ ਗਿਵਨ ਸੈਂਟੈਂਸ ਨੂੰ ਜਾਂ ਆਪਣੇ ਆਨਸਰ ਨੂੰ ਜਿਹੜੀ ਸਪੀਡ ਤੇ ਪੜ੍ਹ ਰਹੇ ਹਾਂ ਕਿ ਆਪਾਂ ਉਸ ਸਪੀਡ ਨੂੰ ਮੇਨਟੇਨ ਕਰਕੇ ਰੱਖਿਆ। ਆਪਾਂ ਇਦਾਂ ਤਾਂ ਨਹੀਂ ਕਰ ਰਹੇ ਕਿ ਆਪਾਂ ਕੁਝ ਲਾਈਨਸ ਸਲੋ ਪੜ੍ਹ ਰਹੇ ਹਾਂ ਜਾਂ ਕੁਝ ਲਾਈਨਸ ਫਾਸਟ ਪੜ੍ਹ ਰਹੇ ਹਾਂ। ਆਪਾਂ ਇਦਾਂ ਬਿਲਕੁਲ ਨਹੀਂ ਕਰਨਾ। ਆਪਾਂ ਜਿਹੜਾ ਆਪਣਾ ਆਨਸਰ ਕੰਪਿਊਟਰ ਨੂੰ ਦੇਣਾ ਹੈ, ਆਪਾਂ ਸੇਮ ਸਪੀਡ ਤੇ ਪੜ੍ਹਨਾ ਹੈ। ਪੂਰਾ ਦਾ ਪੂਰਾ ਆਨਸਰ ਸਾਡਾ ਸੇਮ ਸਪੀਡ ਤੇ ਹੋਣਾ ਚਾਹੀਦਾ। ਨੈਕਸਟ ਹੈ ਜੀ ਇੰਟੋਨੇਸ਼ਨ। ਇੰਟੋਨੇਸ਼ਨ ਹੁੰਦਾ ਜੀ ਰਾਈਜ਼ ਐਂਡ ਫਾਲ ਆਫ ਵੌਇਸ। ਮੀਨਸ ਕਿ ਜਿਹੜਾ ਸਾਡਾ ਆਨਸਰ ਹੈ ਉਹ ਆਪਾਂ ਇਦਾਂ ਨਹੀਂ ਦੇਣਾ ਕਿ ਕੁਝ ਲਾਈਨਸ ਆਪਾਂ ਉੱਚੀ ਪੜ੍ਹ ਦਿੱਤੀਆਂ ਤੇ ਕੁਝ ਲਾਈਨਸ ਆਪਾਂ ਘੱਟ ਆਵਾਜ਼ 'ਚ ਪੜ੍ਹਤੀਆਂ। ਜਿਹੜੀ ਸਾਡੀ ਟੋਨ ਹੈ ਉਹ ਕੌਨਸਟੈਂਟ ਹੋਣੀ ਚਾਹੀਦੀ ਹੈ। ਨੈਕਸਟ ਹੈ ਜੀ ਨੋ ਰੈਪੀਟੇਸ਼ਨ। ਹਾਂਜੀ, ਜੇਕਰ ਬੋਲਦੇ ਦੌਰਾਨ ਸਾਡੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਰੈਪੀਟੇਸ਼ਨ ਨਹੀਂ ਕਰਨੀ। ਆਪਾਂ ਉਸ ਵਰਡ ਨੂੰ ਬਾਰ-ਬਾਰ ਨਹੀਂ ਬੋਲਣਾ। ਆਪਾਂ ਬੈਕ ਤੇ ਜਾ ਕੇ ਉਸ ਵਰਡ ਨੂੰ ਦੁਬਾਰਾ ਨਹੀਂ ਬੋਲਣਾ ਜਾਂ ਉਸ ਲਾਈਨ ਨੂੰ ਦੁਬਾਰਾ ਨਹੀਂ ਬੋਲਣਾ। ਜੀ ਨੋ ਹੈਜ਼ੀਟੇਸ਼ਨ। ਬੋਲਦੇ ਦੌਰਾਨ ਬਿਲਕੁਲ ਵੀ ਹੈਜ਼ੀਟੇਟ ਨਹੀਂ ਹੋਣਾ। ਉਹ ਇੱਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇਕਰ ਇੱਦਾਂ ਬੋਲਾਂਗੇ ਤਾਂ ਸਾਡੀ ਔਰਲ ਫਲੂਐਂਸੀ ਡਾਊਨ ਜਾਏਗੀ। ਸੋ ਆਪਾਂ ਜੇਕਰ ਸਾਡੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਸੌਰੀ ਬੋਲ ਕੇ ਉਸ ਵਰਡ ਨੂੰ ਦੁਬਾਰਾ ਨਹੀਂ ਬੋਲਣਾ, ਉਸ ਲਾਈਨ ਨੂੰ ਦੁਬਾਰਾ ਨਹੀਂ ਬੋਲਣਾ ਜਾਂ ਨਹੀਂ ਕਰਨਾ। ਆਪਾਂ ਉਸ ਲਾਈਨ ਨੂੰ ਬੋਲ ਦੇਣਾ ਹੈ। ਹੁਣ ਅਸੀਂ ਗੱਲ ਕਰਾਂਗੇ ਡਿਸਕ੍ਰਾਈਬ ਇਮੇਜ ਦੇ ਮੈਥਡ ਐਂਡ ਟਿਪਸ ਦੀ, ਜਿਸ ਦੀ ਹੈਲਪ ਨਾਲ ਤੁਸੀਂ ਇਸ ਟਾਸਕ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਤੇ ਮੈਕਸਿਮਮ ਮਾਰਕਸ ਅਚੀਵ ਕਰ ਸਕਦੇ ਹੋ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਡਿਸਕ੍ਰਾਈਬ ਇਮੇਜ ਦੇ ਮੈਥਡ ਬਾਰੇ ਤੇ ਇਸ ਵਿੱਚ ਤੁਹਾਨੂੰ ਮੈਂ ਇੱਕ ਫਿਕਸਡ ਫਾਰਮੈਟ ਦੱਸਾਂਗਾ ਜਿਸ ਨੂੰ ਤੁਸੀਂ ਡਿਸਕ੍ਰਾਈਬ ਇਮੇਜ ਦੇ ਹਰ ਇੱਕ ਕੁਐਸਚਨ ਤੇ ਯੂਜ਼ ਕਰਕੇ ਇਸ ਕੁਐਸਚਨ ਨੂੰ ਸੋਲਵ ਕਰ ਸਕਦੇ ਹੋ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਇੱਕ ਬਾਰ ਚਾਰਟ ਪ੍ਰੋਵਾਈਡਡ ਹੈ। ਸੋ ਅਸੀਂ ਆਪਣੇ ਪ੍ਰੈਪਰੇਸ਼ਨ ਟਾਈਮ ਵਿੱਚ ਕੀ ਕਰਨਾ ਹੁੰਦਾ ਕਿ ਆਪਾਂ ਦਿੱਤੀ ਗਈ ਇਨਫੋਰਮੇਸ਼ਨ ਨੂੰ ਐਨਾਲਾਈਜ਼ ਕਰਨਾ ਹੈ। ਸੋ ਪਹਿਲਾ ਸਟੈਪ ਅਸੀਂ ਕੀ ਕਰਾਂਗੇ ਕਿ ਆਪਾਂ ਇਨਫੋਰਮੇਸ਼ਨ ਨੂੰ ਐਨਾਲਾਈਜ਼ ਕਰਾਂਗੇ ਕਿ ਜਿੱਦਾਂ ਇਹਦਾ ਟਾਈਟਲ ਦਿੱਤਾ ਹੋਇਆ ਸਾਨੂੰ ਮਾਰਨਿੰਗ ਸੇਲਸ ਇਨ ਅ ਕੈਫੇ, ਲੈਫਟ ਸਾਈਡ ਤੇ ਸਾਨੂੰ ਮੰਥਸ ਦਿੱਤੇ ਹੋਏ ਨੇ ਜੈਨ ਟੂ ਮਈ, ਬਾਟਮ ਤੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਹੈ, ਨੰਬਰਸ ਦਿੱਤੇ ਹੋਏ ਨੇ। ਸੋ ਆਪਾਂ ਇਸ ਨੂੰ ਈਜ਼ੀਲੀ ਕਰਨ ਲਈ ਕੀ ਕਰਾਂਗੇ ਕਿ ਆਪਾਂ ਇਸ ਨੂੰ 3 ਪਾਰਟਸ 'ਚ ਡਿਵਾਈਡ ਕਰ ਲਵਾਂਗੇ।
ਸੋ ਅਸੀਂ ਕੀ ਕਰਾਂਗੇ, ਅਸੀਂ ਇਸ ਨੂੰ 3 ਪਾਰਟਸ 'ਚ ਡਿਵਾਈਡ ਕਰਾਂਗੇ, ਜੋ ਕਿ ਹੈ ਇੰਟਰੋ, ਬੋਡੀ ਐਂਡ ਕੰਕਲੂਜਨ। ਸੋ ਅਸੀਂ ਇਸ ਨੂੰ 3 ਪਾਰਟਸ 'ਚ ਡਿਵਾਈਡ ਕਰ ਲਿਆ। ਹੁਣ ਅਸੀਂ ਕਰਨਾ ਕੀ ਹੈ ਕਿ ਜਿਹੜੀ ਇੰਟਰੋ ਹੈ ਉਸ ਨੂੰ ਅਸੀਂ ਅਰਾਊਂਡ 5 ਤੋਂ 7 ਸੈਕਿੰਡ ਲਈ ਬੋਲਣਾ। ਜਿਹੜੀ ਬੋਡੀ ਹੈ ਉਹਨੂੰ ਆਪਾਂ ਅਪਰੋਕਸੀਮੇਟਲੀ ਬੋਲਾਂਗੇ 20 ਸੈਕਿੰਡਸ ਲਈ, ਤੇ ਜਿਹੜੀ ਕੰਕਲੂਜਨ ਹੈ ਉਹਦੇ ਵਾਸਤੇ ਵੀ ਆਪਾਂ ਰੱਖਾਂਗੇ 5 ਤੋਂ 7 ਸੈਕਿੰਡ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਇੰਟਰੋ ਬਾਰੇ। ਹੁਣ ਇੰਟਰੋ ਵਿੱਚ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਸਾਡਾ ਸਟੈਪ ਹੋਏਗਾ ਕਿ ਆਪਾਂ ਡਿਸਕ੍ਰਾਈਬ ਕਰਾਂਗੇ ਕਿ ਕਿਸ ਟਾਈਪ ਦਾ ਸਾਨੂੰ ਚਾਰਟ ਦਿੱਤਾ ਹੈ। ਸੋ ਅਸੀਂ ਸਭ ਤੋਂ ਪਹਿਲਾਂ ਕਵਾਂਗੇ this bar chart showing। ਸ਼ੋਇੰਗ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਜਿਹੜਾ ਸਾਨੂੰ ਟਾਈਟਲ ਗਿਵਨ ਹੈ ਅਸੀਂ ਉਹ ਬੋਲਾਂਗੇ। ਸੋ ਅਸੀਂ ਕਵਾਂਗੇ this chart showing the morning sales in a cafe। ਹਾਂਜੀ, ਹੁਣ ਅਸੀਂ ਉੱਪਰੋਂ ਇੱਕ ਓਵਰਵਿਊ ਦੇਵਾਂਗੇ ਕਿ ਇਸ ਗ੍ਰਾਫ ਵਿੱਚ ਹੋ ਕੀ ਰਿਹਾ। ਸੋ ਇਸ ਗ੍ਰਾਫ ਵਿੱਚ ਕੀ ਹੋ ਰਿਹਾ ਕਿ ਮਾਰਨਿੰਗ ਸੇਲਸ ਦੱਸੀਆਂ ਗਈਆਂ ਨੇ ਕੈਫੇ ਦੀਆਂ ਜੈਨ ਟੂ ਮਈ ਦੇ ਵਿੱਚ, ਯਾਨੀ 5 ਮਹੀਨੇ ਦੀਆਂ ਸੇਲਸ ਦੱਸੀਆਂ ਗਈਆਂ ਨੇ ਮਾਰਨਿੰਗ ਦੀਆਂ ਕੈਫੇ ਦੀਆਂ। ਸੋ ਅਸੀਂ ਕੀ ਕਵਾਂਗੇ ਕਿ the bar chart showing the morning sales in a cafe over 5-month period from Jan to May। ਸੋ ਅਸੀਂ ਪੂਰਾ ਬੋਲਾਂਗੇ from January to May। ਹੁਣ ਜਿਹੜੀ ਸਾਡੀ ਇੰਟਰੋਡਕਸ਼ਨ ਹੈ ਉਹ ਬਣ ਗਈ this bar chart showing the morning sales in a cafe over the 5-month period from January to May। ਠੀਕ ਹੈ, ਹੁਣ ਅਸੀਂ ਗੱਲ ਕਰਾਂਗੇ ਬੋਡੀ, ਜਿਸ ਨੂੰ ਅਸੀਂ ਕਿ ਅਰਾਊਂਡ 20 ਸੈਕਿੰਡਸ ਲਈ ਬੋਲਣਾ। ਹੁਣ ਬੋਡੀ ਵਿੱਚ ਅਸੀਂ ਦੱਸਾਂਗੇ ਕਿ ਚਾਰਟ ਦੇ ਅੰਦਰ ਕੀ ਹੋ ਰਿਹਾ। ਇੰਟਰੋ ਵਿੱਚ ਅਸੀਂ ਦੱਸਿਆ ਕਿ ਉਹਦਾ ਟਾਈਟਲ ਕੀ ਸੀ ਤੇ ਓਵਰਵਿਊ ਕੀ ਸੀ। ਹੁਣ ਬੋਡੀ ਵਿੱਚ ਅਸੀਂ ਦੱਸਾਂਗੇ ਕਿ ਚਾਰਟ ਦੇ ਅੰਦਰ ਕੀ ਹੋ ਰਿਹਾ। ਹੁਣ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਥੱਲੇ ਇਨਫੋਰਮੇਸ਼ਨ ਦਿੱਤੀ ਹੈ ਕਿ ਜਿੱਦਾਂ ਮੀਲਸ, ਸਨੈਕਸ, ਡਰਿੰਕਸ, ਡੈਜ਼ਰਟਸ ਐਂਡ ਟੇਕ ਅਵੇ। should be pronounced ਹੁਣ as ਇਹ ਜਿਹੜੀ dessert, ਇਨਫੋਰਮੇਸ਼ਨ ਹੈ not desert. ਇਹ ਇਸ ਚਾਰਟ ਦੇ ਅੰਦਰ ਦਿੱਤੀ ਹੋਈ ਹੈ, ਚਾਰਟ ਦੇ ਸੇਲਸ ਦੇ ਵਿੱਚ ਕੰਟਰੀਬਿਊਟ ਕਰ ਰਹੀ ਹੈ। ਸੋ ਅਸੀਂ ਕਵਾਂਗੇ ਟੇਕ ਅਵੇ, ਡੈਜ਼ਰਟਸ, ਡਰਿੰਕਸ, It's ਸਨੈਕਸ dessert, ਐਂਡ not desert. ਮੀਲਸ has been contributed in the sales। ਮਤਲਬ ਇਹਨਾਂ ਸਾਰੀਆਂ ਚੀਜ਼ਾਂ ਨੇ ਸੇਲਸ ਦੇ ਵਿੱਚ ਕੰਟਰੀਬਿਊਟ ਕੀਤਾ। ਹੁਣ ਇਹ ਇਨਫੋਰਮੇਸ਼ਨ ਤਾਂ ਆਪਾਂ ਕਵਰ ਕਰ ਦਿੱਤੀ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਸੇਲਸ ਦੇ ਵਿੱਚ ਕੰਟਰੀਬਿਊਟ ਕਰ ਰਹੀਆਂ। ਹੁਣ ਨੈਕਸਟ ਦੇਖਾਂਗੇ ਕਿ ਹੋਰ ਕੀ ਇਨਫੋਰਮੇਸ਼ਨ ਦਿੱਤੀ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਮੰਥ ਦੀ ਸੇਲਸ ਡਿਫਰੈਂਟ ਹੈ। ਜਿੱਦਾਂ ਜੈਨ ਦੀ ਡਿਫਰੈਂਟ ਹੈ, ਫੈਬ ਦੀ ਡਿਫਰੈਂਟ, ਮਾਰਚ ਦੀ ਡਿਫਰੈਂਟ, ਅਪ੍ਰੈਲ ਦੀ ਡਿਫਰੈਂਟ ਐਂਡ ਮਈ ਦੀ ਡਿਫਰੈਂਟ ਹੈ। ਹੁਣ ਆਪਾਂ ਇਹ ਵੀ ਦੱਸਾਂਗੇ, ਆਪਾਂ ਕਵਾਂਗੇ ਕਿ the busiest month has been January with the sales over 400। ਇਹਦੀ ਸੇਲਸ ਜਿਹੜੀ 400 ਤੋਂ ਵੀ ਉੱਤੇ ਸੀ। ਜਿਹੜਾ ਸਭ ਤੋਂ ਬਿਜ਼ੀਐਸਟ ਮੰਥ ਹੈ ਉਹ ਦਿਖਾ ਰਿਹਾ ਹੈ January, followed by February, May, April and March। ਹੁਣ ਅਸੀਂ ਕੀ ਇਨਫੋਰਮੇਸ਼ਨ ਦਿੱਤੀ ਕਿ ਜਿਹੜਾ ਜਨਵਰੀ ਮੰਥ ਸੀ ਉਸ ਵਿੱਚ ਸਭ ਤੋਂ ਜ਼ਿਆਦਾ ਸੇਲਸ ਹੋਈਆਂ, ਉਸ ਤੋਂ ਘੱਟ ਫੈਬਰੂਰੀ 'ਚ ਹੋਈਆਂ, ਉਸ ਤੋਂ ਘੱਟ ਮਈ 'ਚ ਹੋਈਆਂ, ਉਸ ਤੋਂ ਘੱਟ ਅਪ੍ਰੈਲ 'ਚ ਹੋਈਆਂ ਤੇ ਉਸ ਤੋਂ ਬਾਅਦ ਮਾਰਚ। ਹੁਣ ਜੇ ਆਪਾਂ ਓਵਰਵਿਊ ਦੇਖੀਏ ਤਾਂ ਆਪਾਂ ਇੰਟਰੋ ਵਿੱਚ ਉਹਦਾ ਟਾਈਟਲ ਵੀ ਕਵਰ ਕਰ ਦਿੱਤਾ, ਇਹ ਚਾਰਟ ਦੱਸ ਕੀ ਰਿਹਾ ਉਹ ਵੀ ਕਵਰ ਕਰ ਦਿੱਤਾ, ਤੇ ਇਸ ਚਾਰਟ 'ਚ ਇਨਫੋਰਮੇਸ਼ਨ ਕੀ ਪ੍ਰੋਵਾਈਡ ਕੀਤੀ ਹੈ ਅਸੀਂ ਉਹ ਵੀ ਦੱਸ ਦਿੱਤਾ। ਮੀਨਸ ਕਿ ਅਸੀਂ ਸਾਰਾ ਚਾਰਟ ਕਵਰ ਕਰ ਦਿੱਤਾ। ਨੈਕਸਟ ਅਸੀਂ ਗੱਲ ਕਰਾਂਗੇ ਕਨਕਲੂਜਨ ਤੇ। ਕਨਕਲੂਜਨ ਵਿੱਚ ਅਸੀਂ ਕੀ ਕਰਾਂਗੇ ਕਿ ਆਪਾਂ ਜਿਹੜੀ ਇਨਫੋਰਮੇਸ਼ਨ ਬੋਡੀ ਜਾਂ ਇੰਟਰੋ ਵਿੱਚ ਪ੍ਰੋਵਾਈਡ ਕੀਤੀ ਹੈ ਉਸ ਨੂੰ, ਉਹ ਸਾਰੀ ਇਨਫੋਰਮੇਸ਼ਨ ਨੂੰ ਕਨਕਲੂਡ ਕਰਕੇ ਅਸੀਂ ਕਨਕਲੂਜਨ ਵਿੱਚ ਬੋਲ ਦਿਆਂਗੇ। ਜਿੱਦਾਂ ਕਿ ਅਸੀਂ ਬੋਡੀ ਵਿੱਚ ਦੱਸਿਆ ਕਿ ਜਿਹੜਾ ਜਨਵਰੀ ਮੰਥ ਸੀ ਉਹ 'ਚ ਸੇਲ ਸਭ ਤੋਂ ਜ਼ਿਆਦਾ ਸੀ, ਤੇ ਆਪਾਂ ਦੱਸਿਆ ਕਿ ਅਪ੍ਰੈਲ, ਮਈ ਜਾਂ ਫੈਬਰੂਰੀ ਵਿੱਚ ਸੇਲਸ ਘੱਟ ਸੀ ਐਜ਼ ਕੰਪੇਅਰ ਟੂ ਜੈਨ। ਸੋ ਅਸੀਂ ਕਨਕਲੂਜਨ ਵਿੱਚ ਇਹ ਦੱਸ ਸਕਦੇ ਹਾਂ ਕਿ ਜੈਨ ਵਿੱਚ ਸੇਲ ਸਭ ਤੋਂ ਜ਼ਿਆਦਾ ਸੀ ਤੇ ਮਾਰਚ ਵਿੱਚ ਸਭ ਤੋਂ ਘੱਟ। ਸੋ ਅਸੀਂ ਕਵਾਂਗੇ ਕਿ January has been the busiest month and March being the quietest। ਸੋ ਅਸੀਂ ਜਿਹੜਾ ਪੂਰੇ ਚਾਰਟ ਦਾ ਓਵਰਵਿਊ ਸੀ
ਉਹ ਆਪਾਂ ਕੰਕਲੂਜਨ ਵਿੱਚ ਦੇ ਦਿੱਤਾ। ਸੋ ਹੁਣ ਮਾਰਚ ਵਿੱਚ ਸੇਲਸ ਘੱਟ ਸੀ, ਇਹਦੇ ਅੱਗੇ ਵੀ ਆਪਾਂ ਇੱਕ ਫਰਦਰ ਇਨਫੋਰਮੇਸ਼ਨ ਐਡ ਕਰ ਸਕਦੇ ਹਾਂ। ਸੋ ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਮਾਰਚ ਵਿੱਚ ਸੇਲਸ ਘੱਟ ਸੀ ਬਿਕੋਜ਼ ਆਫ ਸਕੂਲ ਹੌਲੀਡੇਜ਼, ਜਸਟ ਟੂ ਮੇਕ ਇਟ ਮੋਰ ਲੈਂਥੀ। ਸੋ ਆਪਾਂ ਕਹਿ ਦੇਵਾਂਗੇ ਕਿ cause could be because of school holidays in March, ਇਸ ਕਰਕੇ ਮਾਰਚ ਵਿੱਚ ਸੇਲਸ ਘੱਟ ਸੀ। ਆਪਾਂ ਇਹ ਇਨਫੋਰਮੇਸ਼ਨ ਐਡ ਕਰ ਸਕਦੇ ਹਾਂ ਜੇ ਕਿ ਸਾਨੂੰ ਲੱਗ ਰਿਹਾ ਹੈ ਕਿ ਜਿਹੜਾ ਸਾਡਾ ਟਾਈਮ ਹੈ ਉਹ 30 ਸੈਕਿੰਡਸ ਤੋਂ ਵੀ ਥੱਲੇ ਹੈ, ਜਿਹੜਾ ਸਾਡਾ ਰਿਸਪੌਂਸ ਹੈ ਉਹ 30 ਸੈਕਿੰਡਸ ਤੋਂ ਵੀ ਘੱਟ ਹੈ। ਸੋ ਅਸੀਂ ਇਨਫੋਰਮੇਸ਼ਨ ਐਡ ਕਰ ਸਕਦੇ ਹਾਂ। ਸੋ ਇਹ ਸੀ ਜੀ ਕੰਕਲੂਜਨ ਬਾਰੇ ਇਨਫੋਰਮੇਸ਼ਨ। ਹਾਂਜੀ, ਇਹ ਸੀ ਜੀ ਇਸ ਟਾਸਕ ਨੂੰ ਸੋਲਵ ਕਰਨ ਦਾ ਫਿਕਸ ਮੈਥਡ। ਸੋ ਆਪਾਂ ਇੱਕ ਵਾਰ ਇਸ ਸਾਰੇ ਆਨਸਰ ਨੂੰ ਇੱਕ ਵਾਰ ਦੁਬਾਰਾ ਦੇਖ ਲੈਂਦੇ ਹਾਂ। ਮੈਂ ਤੇ ਆਨਸਰ ਟਾਈਪ ਵੀ ਕਰ ਦੇਣਾ ਤਾਂ ਕਿ ਤੁਸੀਂ ਈਜ਼ੀਲੀ ਅੰਡਰਸਟੈਂਡ ਕਰ ਸਕੋ। ਸੋ ਜਿਹੜਾ ਆਪਾਂ ਇਸ ਚਾਰਟ ਦਾ ਆਨਸਰ ਤਿਆਰ ਕੀਤਾ ਹੈ ਉਹ ਹੈ The bar chart showing the morning sales in a cafe over the 5 months from January to May. Takeaway meals, snacks, desserts, and drinks have been contributed to the sales. The busiest month has been January with the sales over 400, followed by February, May, April, and March. So overall, January has been the busiest month and March being the quietest. Could be because of school holidays in March. ਹਾਂਜੀ, ਹੁਣ ਜਿਹੜਾ ਕਿ ਤੁਹਾਨੂੰ ਮੈਂ ਫਾਰਮੈਟ ਦੱਸਿਆ ਇਹ ਤੁਸੀਂ ਕਿਸੇ ਵੀ ਚਾਰਟ ਤੇ ਕਿਸੇ ਵੀ ਇਮੇਜ ਤੇ ਯੂਜ਼ ਕਰ ਸਕਦੇ ਹੋ। ਫੋਰ ਐਗਜ਼ਾਮਪਲ ਜੇਕਰ ਤੁਹਾਨੂੰ ਇਹੀ ਇਨਫੋਰਮੇਸ਼ਨ ਇੱਕ ਪਾਈ ਚਾਰਟ ਵਿੱਚ ਦਿੱਤੀ ਹੁੰਦੀ, ਸੇਮ ਇਨਫੋਰਮੇਸ਼ਨ ਜੇਕਰ ਪਾਈ ਚਾਰਟ ਵਿੱਚ ਜਾਂ ਲਾਈਨ ਚਾਰਟ ਵਿੱਚ ਦਿੱਤੀ ਹੁੰਦੀ ਤਾਂ ਤੁਸੀਂ ਥੋੜੇ ਜਿਹੇ ਚੇਂਜਸ ਕਰਕੇ ਉਹਦਾ ਆਨਸਰ ਬਣਾ ਸਕਦੇ ਸੀ। ਜਿੱਦਾਂ ਕਿ ਤੁਸੀਂ ਕਹਿ ਸਕਦੇ ਸੀ ਕਿ ਦਾ ਲਾਈਨ ਚਾਰਟ ਸ਼ੋਇੰਗ ਦਾ ਮਾਰਨਿੰਗ ਸੇਲਸ ਇਨ ਅ ਕੈਫੇ ਓਵਰ 5 ਮੰਥਸ। ਸੋ ਤੁਸੀਂ ਕਿਸੇ ਵੀ ਇਨਫੋਰਮੇਸ਼ਨ ਨੂੰ ਇਸ ਫਾਰਮੈਟ ਵਿੱਚ ਪਾ ਸਕਦੇ ਹੋ। ਤੁਸੀਂ ਸਭ ਤੋਂ ਪਹਿਲਾਂ ਉਹਦੀ ਇੰਟਰੋ ਬਣਾਓਗੇ, ਉਸ ਤੋਂ ਬਾਅਦ ਜਿਹੜੀ ਇਨਫੋਰਮੇਸ਼ਨ ਚਾਰਟ ਦੇ ਅੰਦਰ ਪ੍ਰੋਵਾਈਡਡ ਹੈ ਤੁਸੀਂ ਉਹ ਇਨਫੋਰਮੇਸ਼ਨ ਬੋਲੋਗੇ ਜੋ ਕਿ ਸਾਡੀ ਬਾਡੀ ਹੈ, ਤੇ ਲਾਸਟ ਵਿੱਚ ਜਿਹੜੀ ਇਨਫੋਰਮੇਸ਼ਨ ਤੁਸੀਂ ਬਾਡੀ ਤੇ ਇੰਟਰੋ ਵਿੱਚ ਦਿੱਤੀ ਉਹਨੂੰ ਕਨਕਲੂਡ ਕਰਕੇ ਤੁਸੀਂ ਲਾਸਟ ਵਿੱਚ ਬੋਲ ਦੇਣਾ ਹੈ। ਸੋ ਇਹ ਬਣ ਗਈ ਸਾਡੀ ਕਨਕਲੂਜਨ। ਸੋ ਇਸ ਤਰੀਕੇ ਨਾਲ ਤੁਸੀਂ ਡਿਸਕ੍ਰਾਈਬ ਇਮੇਜ ਦੇ ਹਰ ਇੱਕ ਟਾਸਕ ਨੂੰ ਈਜ਼ੀਲੀ ਕਰ ਸਕਦੇ ਹੋ। ਸੋ ਇਹ ਸੀ ਜੀ ਡਿਸਕ੍ਰਾਈਬ ਇਮੇਜ ਦਾ ਮੈਥਡ। ਹੁਣ ਮੈਂ ਤੁਹਾਨੂੰ ਇਹਦੇ ਰਿਲੇਟਡ ਇੱਕ ਟਿਪ ਦੇਣੀ ਚਾਹੂੰਗਾ। ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਡਿਸਕ੍ਰਾਈਬ ਇਮੇਜ ਇਜ਼ ਵਨ ਆਫ ਦਾ ਈਜ਼ੀਐਸਟ ਟਾਸਕ ਇਨ PTE। ਸੋ ਟਰਾਈ ਕਰੋ ਕਿ ਜਿਹੜੇ ਆਪਣੇ ਵਰਡਸ ਨੇ ਜਾਂ ਜਿਹੜਾ ਰਿਸਪੌਂਸ ਹੈ ਉਹਨੂੰ ਐਜ਼ ਮਚ ਐਜ਼ ਸਿੰਪਲ ਰੱਖੋ ਤੇ ਟੂ ਮਚ ਡੀਟੇਲ ਦੇ ਵਿੱਚ ਨਾ ਜਾਓ, ਕਿਉਂਕਿ ਟੂ ਮਚ ਡੀਟੇਲ ਵਿੱਚ ਕੀ ਹੋਏਗਾ ਕਿ ਤੁਸੀਂ ਫੰਬਲ ਕਰ ਸਕਦੇ ਹੋ, ਤੁਹਾਡੀ ਓਰਲ ਫਲੂਐਂਸੀ ਡਾਊਨ ਜਾ ਸਕਦੀ ਹੈ। ਸੋ ਇਸ ਟਾਸਕ ਵਿੱਚ ਜਿਹੜੀ ਵੀ ਇਨਫੋਰਮੇਸ਼ਨ ਤੁਹਾਨੂੰ ਗਿਵਨ ਹੈ ਉਹਨੂੰ ਸਿੰਪਲ ਵਰਡਸ ਵਿੱਚ ਡਿਸਕ੍ਰਾਈਬ ਕਰੋ, ਤੇ ਜਿਹੜਾ ਮੈਂ ਤੁਹਾਨੂੰ ਮੈਥਡ ਦੱਸਿਆ ਤੁਸੀਂ ਉਸ ਮੈਥਡ ਨਾਲ ਇਸ ਕੁਐਸਚਨ ਨੂੰ ਈਜ਼ੀਲੀ ਸੋਲਵ ਕਰ ਸਕਦੇ ਹੋ। ਸੋ ਇਹ ਸੀ ਜੀ ਅੱਜ ਦੀ ਵੀਡੀਓ ਡਿਸਕ੍ਰਾਈਬ ਇਮੇਜ ਤੇ। ਆਈ ਹੋਪ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਸਾਡਾ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਵੀ ਲਾਈਕ ਕਰ ਦਿਓ, ਕਿਉਂਕਿ ਉਹਦੇ ਤੇ PT ਦੇ ਰਿਲੇਟਡ ਅਸੀਂ ਡੇਲੀ ਇਨਫੋਰਮੇਸ਼ਨ ਅਪਲੋਡ ਕਰਦੇ ਰਹਿੰਦੇ ਹਾਂ। ਤੇ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੈ ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ, ਤੁਸੀਂ ਸਾਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਮੈਸੇਜ ਵੀ ਕਰ ਸਕਦੇ ਹੋ, ਤੇ ਗਿਵਨ ਨੰਬਰ ਤੇ ਸਾਨੂੰ WhatsApp, Telegram ਜਾਂ ਟੈਕਸਟ ਵੀ ਕਰ ਸਕਦੇ ਹੋ। So thank you once again.